बिस्मिल्लाहिर्रहमानिर्रहीम, अस्सलाम वालेकुम। अल्लाह के करम और फजल से आज हम एक न्यू व्लॉग का आगाज़ करते हैं। जनाब आज का व्लॉग थोड़े वास्ते बड़े इंटरेस्टिंग होने वाला है और आज की वीडियो जी थोड़े वास्ते समझ लो कि बड़ी ही कारामंद साबित होने वाली है। जनाब ये शहर तो पिंड आया तो पिंड फिर काम करने पै जाते हैं, इसलिए अज मैं थोड़ा जहा बुरा हाल है। तो कोई गल नहीं, परेशान नहीं होना, अपने काम अपना काम कर, मतलब शर्माना नहीं चाहिए, ठीक है। पिछले जानवर अपने तो जनाब तुम मैं सर तो पहले तरफ कराना। जनाब जोड़ा साड़ा कुत्ता उन्हें जनाब करवे मूँह पा लिया, तो जोड़ा करवा उन्हें मतलब कि गल फंस गया। तो जनाब उस बड़िया चक्रियां लिया, लेकिन उस टाइम मैं घर नहीं सी, मैं तो हूँ घर आया। तो मैं क्या इतने तो बंदे शतान है, पर कुत्ते जड़े बंद तो ही वध गया, ठीक है। तो दोनों भी खाना मैं जनाब लाइव कि यह हूँ कि मतलब अगर निकलता है कि नहीं निकलता इनके मूँह दू करवा या की हिसाब किताब होंगे है। तो तुसा वीडियो के नाल रहना ताकि होर ही बाकी बहुत सारिया चीज़ा अच्छा मैं इस वीडियो दिखावगा, तो ताकि मज़ा आए विलेज लाइफ का। लै जी आज देख सकते जनाब बिल्कुल मैं जूम करके तुम दिखा रहा जनाब कुत्ते करवे मूँह पा लिया, गुला रखे हुआ सी। तो ये हूँ मैं कोशिश करदा कि इनके मूँह चू करवा बाहर आंदा कि नहीं आंदा, लेकिन फिलहाल कुत्ते होर नहीं समझ आ रही कि मैं की करना। ओ निकल गया जनाब, चलो शुक्र है कि बगैर किसी परेशानी तो करवा जड़ा उन्हें संगी चु निकल गया। तो जनाब ए ना गुल्लरां दी माँ, एक छोटा नाल गुल्लर इन्दे बैठा, ये लेकिन जालिम बहुत आ। तो जनाब ए दोनों सील चूचे भी खाना, देखो लड़ लड़ के देखो इन्हों का की हाल हो गया। तुसी देख सकते बिल्कुल नज़दीक हो गए, मैं तुम दिखाना जनाब खाली के लड़ते रहे, सारे अपने आप को खराब कर दिता। पिंड का मेरे माहौल इदा ही होंगे, छोटे छोटे बहुत जालम, देखो बस देखो देखो ये मतलब एक दूजे मरते ही जा रहे, देखो इन्ने जालम आ। तो जनाब कल असी मिट्टी बनाई सी जिन्होंने कहानी आदि पंजाबी कहानी बनाई सी मतलब कि लेप करनी सी उस हूँ मैं जनाब अगे बद रहा तो थोड़ा थोड़िया जी होर चीज़ा जड़िया वह भी खाव। तो लेकिन मैं पिछलियां जिहड़ियां एक दो वीडियो बनाई उन्होंने मैं तुहानूं काफ़ी सारिया चीज़ा जिहड़ियां दिखा चुके हैं, लेकिन फिर ही क्योंकि मैं बाहर नहीं गया इत्थे इत्थे मैं घर ही हाँ, क्योंकि किसी आउट ऑफ सिटी या घर तो बाहर कि टुरन फिरन नहीं गया, इसलिए मैं बाहर की कोई वीडियो नहीं बनाई। तो बाहर की वीडियो बनाना वैसे मैनूं ना थोड़ा जिहा अजीब जिहा लगता है, तो लेकिन यह मेरी कोशिश यही होंगी कि मैं जिहड़ी मेरी नवीं वीडियो है वह पहली वीडियो में ज़्यादा इंट्रस्टिंग हो। तो जनाब तुसी देख सकते हैं जनाब इस टाइम तकरीबन पाँच साढ़े पाँच उत्ते दा टाइम है, छे तकरीबन वजन वाले सूरज बिल्कुल आओ देखो कितने गया खला गरूब होने के करीब आ। तो जनाब है मेरा मामा पट्ठे वड़दा वदा है, वेख ए दिया इतों का शतान का टुकड़ा समझ लो कि सारे शतान बंदा कट्ठे करे तो हेक बनता, वेख सकते ही ने झूठ बोलन दिया है। नहीं नहीं झूठ कि प्यारा बच्चा है, नहीं मेरा चुनिया लेना देख यार कितना, देखो इन स्थान की सामने आ गया ना जनाब, ये हमारी मैम है, हम इसके साथ रहते हैं और ये हमारा इलाका साहिवाल का है, ये देखो कैसी खूबसूरत आबो हवा है। कहंदा यार मेरी मैम है, इनका मतलब कहंदा मैम दे मैं नाल रहना, इत्थे तुहानू तुसी की इनदे बारे मतलब ख्यालात रखते ने, जेड़े भी रखते ने कमेंट्स दे विच लाजमी दसना है। जो भी रखते हो नेक मत रखना, हमेशा बुरा ही रखना। ते जनाब ए जेड़ा है ना सारे दिन नहीं इन्हें को मैं सारे दिन इतने काम करवाना, आप मैं सारे दिन वेला रहना, इन्हें मैं कहना कि तू काम किते कर, इन्हें मैं कल माखी लाण भेजा सी, एडा नूशी बंदा नमैशी जिदा कहना ना एक दिया वा बोल बैल कोल ही बंदा कहना कि यार ए बंदा जेड़ा ना जेड़ा यार है बड़ा नमूसी किस्म का, ठीक है ना। ये उदा दे इन्हें मैं कल माखी लाण भेजा, तो अल्लाह के बंदे उन्हें की किया माखी सारा उड़ा दिता, तो बिचू कोई माखी बिचू निकलिया ही कोई ना, ठीक है। तो इन्हें को हूँ पुछो बई इनू जो पता सी माखी नहीं है, तो ये उत्ते लैन की गया सी अल्लाह के बंदे, मैं मेरे पिछे दो मक्खियां लग गया, मैंने तो उन्हें बजाया, मैं तो बाज बूज के घर आ गया, ये उत्ते हूँ अड़िया खिला, लेकिन बहादुर आ कि चलो माखी तो डरिया नहीं है, बड़े बड़े डर के नस नुस जाते हैं। लै हूँ तू दस की कह, अल्लाह के बंदे उस जिंदगी का पहला चांस सी मेरा माखी लैन का, इन्हें क्या आप वीडियो बनानी है, मैं क्या चल ठीक है आप बना लें, मैं अल्लाह के बंदे धुआं छुआं बनाया उत्ते चढ़िया दरख्त, इन्हें क्या मैं वीडियो बना, जो मैं उत्ते दरख्त चढ़िया ए तो जनाब नट गया कहना वो मेरे पिछे तो माखी आने लगा, मैं तो भावे मैं फड़ के ढा दे, मैं आख्या नहीं तेन कुछ हूँ
ਮੈਂ ਉੱਤੇ ਜਾਣ ਦਾ ਤੁਸੀਂ ਮੈਂ ਦਲੇਰ ਆਂ ਇਹ ਦਲੇਰ ਜਿਹੜਾ ਨਸ ਗਿਆ ਮੈਨੂੰ ਤਾਂ ਲੱਗਦਾ ਇਹ ਦਲੇਰ ਜਿਹੜਾ ਨਸ ਗਿਆ ਸੀ ਨਹੀਂ ਨਹੀਂ ਯਾਰ ਤੂੰ ਦਲੇਰ ਮੈਂ ਤਾਂ ਜ਼ਹਿਰੀ ਗੱਲ ਮੇਰੇ ਕੋਲ ਕੋਈ ਆਪਣੀ ਸਕੂਟਰੀ ਚੀਜ਼ ਨਹੀਂ ਸੀ ਮੈਂ ਤਾਂ ਨੱਸਣਾ ਹੀ ਸੀ ਜਨਾਬ ਉਹਨਾਂ ਕਿਹੜਾ ਤੂੰ ਕੀ ਅੱਲਾ ਦਾ ਬੰਦੇ ਲੋਹੇ ਦੀ ਚਾਦਰ ਚੜ੍ਹਨੀ ਸੀ ਅੱਲਾ ਦਾ ਬੰਦਾ ਤੂੰ ਉੱਥੇ ਮੇਰੇ ਕੋਲ ਬਹਿਣਾ ਸੀ ਥੋੜ੍ਹਾ ਜਿਹਾ ਦੂਰ ਹੋ ਕੇ ਫਸਲੇ ਤੇ ਤੂੰ ਜਾ ਬਹਿ ਕੇ ਵੀਡੀਓ ਬਣਾਈ ਇਹ ਨੱਠ ਗਿਆ ਜਨਾਬ ਉਹ 5 ਕਿੱਲੇ ਦੇ ਫਸਲੇ ਤੇ ਮੈਂ ਕਿਹਾ ਉਹ ਉਰੇ ਆ ਕਹਿੰਦਾ ਨਹੀਂ ਮੇਰੇ ਪਿੱਛੇ ਮੱਖੀਆਂ ਆਉਣ ਡਈਆਂ ਨਾ ਉਹ ਮੈਂ ਕਿਹਾ ਨਹੀਂ ਤੈਨੂੰ ਮੱਖੀਆਂ ਫੜਦੀਆਂ ਕਹਿੰਦਾ ਨਾ ਨਾ ਆਹ ਫਿਰ ਵੇਖੋ ਜੀ ਸਾਡੀ ਇੱਕ ਖੋਤੀ ਹੈ ਇਹਨੇ ਮੇਰਾ ਬਹੁਤ ਸਾਰਾ ਦਿੱਤਾ ਇਹਨੇ ਮੀਆਂ ਸਾਹਿਬ ਚਾਦਰ ਲੈ ਕੇ ਆਉਂਦੀ ਫਿਰ ਇਹਦੇ ਵਾਸਤੇ ਜਿਹੜੀ ਇਹਦੇ ਉੱਤੇ ਕਰਾਈ ਸੀ ਇਹਨੂੰ ਮੱਖੀਆਂ ਬੜੀਆਂ ਕੱਟੀਆਂ ਫਿਰ ਇਹਨੇ ਰੇਤ ਨਾਲ ਟਕੋਰ ਕੀਤੀ ਜਨਾਬ ਜੀ ਇਹਨੂੰ ਸਾਰੀ ਰਾਤ ਸੇਕਾ ਦੇ ਕੇ ਹੁਣ ਇਹਦੀ ਕੋਈ ਸੋਚ ਲਿੱਤੀ ਆਹ ਦੇਖੋ ਨਾ ਆਹ ਇਹਨੇ ਦਾਗ ਬਣੇ ਨਾ ਚਿਹਰੇ ਤੇ ਥੋੜ੍ਹਾ ਜਿਹਾ ਜ਼ੂਮ ਕਰਕੇ ਦੇਖ ਰਹੇ ਜਦੋਂ ਤੁਸੀਂ ਸਾਡੀ ਵੀਡੀਓ ਦੇਖੋ ਇੱਦਾਂ ਚੱਬਲਾਂ ਮਾਰ ਰਿਹਾ ਸੀ ਵੈਸੇ ਕੋਈ ਗੱਲ ਨਹੀਂ ਮੱਖੀਆਂ ਮੇਰੇ ਪਿੱਛੇ ਲੱਗੀਆਂ ਸੀ ਲੇਕਿਨ ਮੈਂ ਆਪਣਾ ਮਤਲਬ ਖੁਦ ਹੀ ਬਚਾਓ ਕਰ ਲਿਆ ਸੀ ਮੈਂ ਨੱਠ ਗਿਆ ਸੀ ਤੁਹਾਨੂੰ ਪਤਾ ਮੈਂ ਦਲੇਰ ਬੜਾ ਸੀ ਮੈਂ ਤਾਂ ਨੱਠ ਗਿਆ ਦਲੇਰ ਇੱਦਾਂ ਹੀ ਕਰਦੇ ਆ ਬਹਾਦਰ ਬੰਦੇ ਜਿਹੜੇ ਹੁੰਦੇ ਆ ਉਹ ਇੱਦਾਂ ਨੱਠ ਉੱਠ ਜਾਂਦੇ ਆ ਚਿੱਤੂ ਬੰਦੇ ਮੈਦਾਨਾਂ 'ਚ ਖੜੇ ਰਹਿੰਦੇ ਆਹੋ ਇੱਦਾਂ ਹੀ ਆ ਬਿਲਕੁਲ ਜੀ ਅਤੇ ਲੇਕਿਨ ਕੱਲ੍ਹ ਦੀ ਉਸ ਦਿਨ ਦੀ ਵੀਡੀਓ ਥੋੜ੍ਹੀ ਫਨੀ ਸੀ ਲੇਕਿਨ ਇੱਦਾਂ ਹੋਰ ਜ਼ਿਆਦਾ ਫਨੀ ਬਣਨੀ ਸੀ ਲੇਕਿਨ ਮੇਰੇ ਪਿੱਛੇ ਮੱਖੀਆਂ ਲੱਗੀਆਂ ਮੈਂ ਤਾਂ ਨੱਠ ਗਿਆ ਇਸ ਲਈ ਵੀਡੀਓ ਸਹੀ ਤਰੀਕੇ ਬਣ ਨਹੀਂ ਸਕੀ ਸੀ ਅਤੇ ਮੱਖ ਜਿਹੜਾ ਸੀ ਉਹ ਸਾਡਾ ਮਜ਼ਾਕ ਹੋ ਗਿਆ ਨਿਕਲਿਆ ਹੀ ਨਹੀਂ ਸੀ ਵਿੱਚੋਂ ਅਤੇ ਹੁਣ ਇਸ ਟਾਈਮ ਸ਼ਾਮ ਦਾ ਟਾਈਮ ਅਸੀਂ ਪੱਠੇ ਵੱਢਣ ਆਇਆ ਠੀਕ ਆ ਪੱਠੇ ਪੁੱਠੇ ਵਾੜ ਲਿਆ ਹੁਣ ਅਸੀਂ ਲੈ ਕੇ ਚੱਲੇ ਚੱਲ ਟੋਰ ਯਾਰ ਆਪਣੀ ਮੈਮ ਨੂੰ ਅਤੇ ਹੁਣ ਅਸੀਂ ਘਰ ਚੱਲੇ ਹਾਂ ਅਤੇ ਜਨਾਬ ਲੇਕਿਨ ਇਹ ਕਿ ਗਾਉਣ ਦੀ ਪਹਿਲੇ ਤੁਹਾਨੂੰ ਕਿਹਾ ਹੁਣ ਵੀ ਕਹਿ ਰਿਹਾ ਆਪਣਾ ਹੀ ਮਜ਼ਾ ਆਉਂਦਾ ਆਪਣਾ ਹੀ ਇੱਕ ਮਤਲਬ ਲਾਈਫ ਸਟਾਈਲ ਹੁੰਦਾ ਹੈ ਗਾਉਣ ਦੇ ਵਿੱਚ ਰਹਿਣ ਦਾ ਇੱਕ ਅਨੋਖੇ ਅੰਦਾਜ਼ ਹੁੰਦਾ ਸ਼ਹਿਰ ਦੀ ਜ਼ਿੰਦਗੀ 'ਚ ਰਹਿਣ ਦਾ ਮਤਲਬ ਤੁਸੀਂ ਸ਼ਹਿਰ ਦੇ 'ਚ ਰਹਿੰਦੇ ਮਜ਼ਾ ਹੈ ਮੈਂ ਇਹ ਨਹੀਂ ਕਹਿੰਦਾ ਕਿ ਮਜ਼ਾ ਨਹੀਂ ਬਹੁਤ ਜ਼ਿਆਦਾ ਕਿਉਂਕਿ ਉੱਥੇ ਸਹੂਲਤਾਂ ਬਹੁਤ ਜ਼ਿਆਦਾ ਹੁੰਦੀਆਂ ਤੁਹਾਨੂੰ ਹਰ ਚੀਜ਼ ਹਰ ਕਿਸਮ ਦੀ ਫੈਸਿਲਿਟੀਜ਼ ਅਵੇਲੇਬਲ ਇੱਥੇ ਗਾਉਣ ਦੇ ਵਿੱਚ ਇੱਦਾਂ ਹੁੰਦੀਆਂ ਕਿ ਫੈਸਿਲਿਟੀਜ਼ ਜਿਹੜੀਆਂ ਨੇ ਉਹ ਕੰਮ ਹੁੰਦੀਆਂ ਲੇਕਿਨ ਇੱਥੇ ਲਾਈਫ ਜਿਹੜੀ ਹੁੰਦੀ ਉਹ ਬੰਦਾ ਪਿਓਰ ਗੁਜ਼ਾਰ ਜਾਂਦਾ ਹੁਣ ਮੈਂ ਇਹਨਾਂ ਦਿਨਾਂ ਦਾ ਲੇਕਿਨ ਮੈਂ ਆਪਣੀ ਸਵਾਰੀ ਤਾਂ ਨਹੀਂ ਆਇਆ ਅੱਲਾ ਦੇ ਬੰਦੇ ਮੈਂ ਹੁਣ ਸ਼ਹਿਰ ਜਾਣਾ ਸ਼ਹਿਰ ਇੱਥੇ ਤਕਰੀਬਨ 10-12 ਕਿਲੋਮੀਟਰ ਦੂਰ ਆ ਮੈਂ ਇੱਥੋਂ ਜਾਇਆ ਨਹੀਂ ਜਾ ਰਿਹਾ ਕਿਉਂਕਿ ਮੇਰੇ ਕੋਲ ਸਵਾਰੀ ਨਹੀਂ ਅਗਰ ਮੈਂ ਸ਼ਹਿਰ ਹੁੰਦਾ ਮੇਰੇ ਕੋਲ ਆਪਣੀ ਸਵਾਰੀ ਵੀ ਨਾ ਵੀ ਹੁੰਦੀ ਤਾਂ ਮੈਂ ਫਿਰ ਹੀ ਕਿਸੇ ਨਾ ਕਿਸੇ ਚੀਜ਼ 'ਤੇ ਮਤਲਬ ਕਿ ਚੜ੍ਹ ਕੇ ਜਾ ਸਕਦਾ ਸੀ ਲੇਕਿਨ ਇੱਥੇ ਮੈਂ ਆਪਣੀ ਮਤਲਬ ਮੋਟਰਸਾਈਕਲ 'ਤੇ ਨਹੀਂ ਆਇਆ ਅਤੇ ਮੇਰੀ ਸਵਾਰੀ ਨਾ ਹੋਣ ਦੀ ਵਜ੍ਹਾ ਤੋਂ ਮੈਂ ਸ਼ਹਿਰ ਨਹੀਂ ਜਾ ਚੁੱਕਿਆ ਆਪਣੀ ਮੈਡੀਸਨ ਲੈਣੀ ਸੀ ਉਹ ਇੱਕ ਦੋ ਦੋਸਤਾਂ ਨੂੰ ਮਿਲਣਾ ਸੀ ਉਹ ਇਸ ਲਈ ਕਿ ਮੇਰੀ ਕੋਲ ਸਵਾਰੀ ਨਹੀਂ ਸੀ ਕਿ ਉਹ ਇਹ ਮਤਲਬ ਕਿ ਹੋ ਗਿਆ ਪਿੰਡ ਦੇ ਵਿੱਚ ਇਹ ਥੋੜ੍ਹੀ ਜਾ ਕੇ ਇੱਦਾਂ ਦੀ ਖਾਮੀਆਂ ਆ ਜਾਂਦੀਆਂ ਅਤੇ ਬਾਕੀ ਹੈ ਕਿ ਸ਼ਹਿਰਾਂ ਦੇ ਵਿੱਚ ਫੈਸਿਲਿਟੀਜ਼ ਜਿਹੜੀਆਂ ਹੁੰਦੀਆਂ ਜ਼ਿਆਦਾ ਅਵੇਲੇਬਲ ਹੁੰਦੀਆਂ ਬੰਦੇ ਕਿੱਧਰ ਜਾਣਾ ਹੋਇਆ ਬੰਦਾ ਆਸਾਨੀ ਨਾਲ ਚਲਾ ਜਾਂਦਾ ਅਤੇ ਆ ਜਾਂਦਾ ਠੀਕ ਹੈ ਅਤੇ ਪਿੰਡਾਂ ਦੇ ਵਿੱਚ ਇੱਦਾਂ ਹੁੰਦਾ ਕਿ ਜ਼ਿਆਦਾਤਰ ਬੰਦੇ ਕੋਲ ਆਪਣੀ ਫੈਸਿਲਿਟੀ ਜਿਹੜੀ ਹੋਣੀ ਉਹ ਅਵੇਲੇਬਲ ਹੋਣੀ ਚਾਹੀਦੀਆਂ ਤਾਂ ਕਿ ਕੋਈ ਬੰਦੇ ਨੂੰ ਪਰੇਸ਼ਾਨੀ ਨਾ ਹੋਵੇ ਸ਼ਹਿਰਾਂ ਦੇ ਵਿੱਚ ਤਾਂ ਮੋਸਟਲੀ ਰੋਡ ਚੱਲ ਰਹੇ ਹੁੰਦੇ ਆ ਗੱਡੀਆਂ ਚੱਲ ਰਹੀਆਂ ਹੁੰਦੀਆਂ ਕੋਈ ਪਰੇਸ਼ਾਨੀ ਨਹੀਂ ਹੁੰਦੀ ਆ ਬੰਦਾ ਬੈਠ ਜਾਂਦਾ ਕਿਸੇ ਨੂੰ ਹੋਰ ਕੋਈ ਆਪਣਾ ਬਾਈ ਦੋਸਤ ਆ ਰਿਹਾ ਬੰਦਾ ਉਹਨੂੰ ਹੱਥ ਦੇ ਕੇ ਬੈਠ ਜਾਂਦਾ ਅਤੇ ਉਹ ਬੰਦੇ ਨਾਲ ਲੈ ਕੇ ਚਲਾ ਜਾਂਦਾ ਲੇਕਿਨ ਜਿਹੜੇ ਹੁੰਦੇ ਆ ਪਿੰਡ ਇੱਥੇ ਇੱਦਾਂ ਦਾ ਨਹੀਂ ਹੁੰਦਾ ਪਿੰਡ ਅਗਰ ਸ਼ਹਿਰ 'ਚ ਦੂਰ ਹੋਵਣ ਤਾਂ ਫਿਰ ਬੰਦੇ ਵਾਸਤੇ ਬੜੀ ਅੱਲਾ ਦੇ ਬੰਦੇ ਮੁਸ਼ਕਲਾਂ ਪੈਦਾ ਹੋ ਜਾਂਦੀਆਂ ਲੇਕਿਨ ਇਹ ਕਿ ਲਾਈਫ ਥੋੜ੍ਹੀ ਜਿਹੀ ਪਿਓਰ ਹੁੰਦੀ ਆ ਅਤੇ ਲੇਕਿਨ ਇੱਕ ਰੋਡ ਗੁਜ਼ਰਦਾ ਹੈ ਜਿਹੜੇ ਚਲੋ ਪਿੰਡਾਂ ਨਾਲੋਂ ਰੋਡ ਗੁਜ਼ਰਦੇ ਨੇ ਉਹਨਾਂ ਵਾਸਤੇ ਥੋੜ੍ਹੀਆਂ ਆਉਣ ਜਾਣ ਸਹੂਲਤ ਮੌਜੂਦ ਹੁੰਦੀ ਲੇਕਿਨ ਇਹ ਸਾਡਾ ਜਿਹੜਾ ਮਤਲਬ ਸਾਡਾ ਪਿੰਡ ਹੈ ਜਾਂ ਇੱਦਾਂ ਸਮਝ ਲਓ ਮੇਰਾ ਘਰ ਉਹ ਥੋੜ੍ਹਾ ਰੋਡ ਤੋਂ ਦੂਰ ਆ ਅਤੇ ਰੋਡ 'ਤੇ ਜਾਵਣ ਲਈ ਪੈਦਲ ਜਾਵਣ ਲਈ ਕਾਫੀ ਟਾਈਮ ਲੱਗ ਜਾਂਦਾ ਅਤੇ ਇਸ ਲਈ ਫਿਰ ਉੱਥੋਂ ਬੰਦਾ ਜਾ ਕੇ ਬੈਠ ਨਹੀਂ ਜਾਂਦਾ ਗਰਮੀ ਬਹੁਤ ਜ਼ਿਆਦਾ ਗਰਮੀ ਨਾ ਹੋ ਤਾਂ ਫਿਰ ਤਾਂ ਚਲੋ ਪੈਦਲ ਚੱਲਣਾ ਇੰਨਾ ਮੁਸ਼ਕਲ ਨਹੀਂ ਹੁੰਦਾ ਗਰਮੀ ਦੇ ਵਿੱਚ ਪੈਦਲ ਚੱਲਣਾ ਬੜਾ ਮੁਸ਼ਕਲ ਹੁੰਦਾ ਅਤੇ ਇਸ ਲਈ ਮੈਂ ਵੀ ਨਹੀਂ ਕਿੱਧਰ ਜਾ ਰਿਹਾ ਮੈਂ ਵੀ ਬਸ ਕਹਿ ਰਿਹਾ ਚੱਲ ਗਾ ਰਹੀ ਹੈ ਅਤੇ ਜਨਾਬ ਇਹ ਕੋਠੜੀ ਕਹਿ ਰਹੇ ਸੀ ਤੁਹਾਨੂੰ ਅੱਗ ਵਾਲੀ ਜਿਹਦੇ ਸਰਦੀਆਂ ਨੂੰ ਚਲੋ ਬੰਦਾ ਇਹ ਸਾਡੇ ਸਮਝੋ ਸਰਦੀਆਂ ਦੀ ਕਿਚਨ ਆ ਠੀਕ ਹੈ ਅਤੇ ਇਹ ਆ ਉੱਤੋਂ ਦੇ ਬਨੇਰੇ ਬਨੂਰੇ ਜਿਹੜੇ ਆ ਟੁੱਟ ਗਏ ਆ ਉਹ ਜਨਾਬ ਬੰਨਣੇ ਆ ਅਤੇ ਚੂਚੇ ਜਿਹੜੇ ਆ ਤੁਹਾਨੂੰ ਪਹਿਲਾਂ ਹੀ ਦਿਖਾਇਆ ਬੜੇ ਜ਼ਾਲਿਮ ਸੀਲ ਚੂਚੇ ਆ ਅੱਲਾ ਦੇ ਬੰਦੇ ਉਹ ਲੜ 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 ਕੇ ਦੇਖੋ ਨਾ ਆਪਣਾ ਬੁਰਾ ਹਾਲ ਕਰ ਦਿੱਤਾ ਫਿਰ ਆਹ ਦੇਖੋ ਗਾਹ ਦੇ ਵਿੱਚ ਨਕੀ ਕਰਤਾ ਦੇਖੋ ਇਹ ਦੇਖੋ ਕਿੱਥੇ ਗਿਆ ਦੇਖੋ ਬੁਰਾ ਹਾਲ ਇਹਨੇ ਕਰਤਾ ਜਨਾਬ ਅਤੇ ਅੱਜ ਦਾ ਵੀਡੀਓ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਿਆ ਕਮੈਂਟ ਸੈਕਸ਼ਨ ਦੇ ਵਿੱਚ ਲਾਜ਼ਮੀ ਤੌਰ 'ਤੇ ਦੱਸਣਾ ਅਤੇ ਇਸ ਛੋਟੀ ਜਿਹੀ ਵੀਡੀਓ ਨਾਲ ਮੈਨੂੰ ਦਿਓ ਇਜਾਜ਼ਤ ਹਾਲਾਂ ਨਹੀਂ ਕਰ ਪਾਉਂਦਾ।